ਦੇ ਭਾਜੀ ਨੇ ਮਿੰਟ ਲਾਏ 10 ਤੇ ਸਾਡਾ ਮੋਟਰਸਾਈਕਲ ਉਹਨਾਂ ਨੇ ਕਰਤਾ ਸਰਵਿਸ ਤੇ ਮੋਟਰਸਾਈਕਲ ਗਿਆ ਖੁੱਲ ਤੇ ਨਾਲੇ ਇੱਕ ਪੰਗਾ ਪੈ ਗਿਆ ਭਰਾ ਕਹਿੰਦਾ ਥੱਲੇ ਲਾਈਟ ਲੱਗਣੀ ਨਹੀਂ ਇਹਦੇ ਤੇ ਬਾਈਟਸ ਨੂੰ हाँ जी तो की हाल चाल मेरे सारे वीर भरावां दा होपफुली सारे जने ठीक ठाक होवोगे। अज शुरुआत कर लेंगे हम ब्लॉग भी अपने घरों तो चार पाँच दिन हो गए ही ब्लॉग कोई नहीं बनाया तो अज जावांगे अपने मोटरसाइकिल की पहले सब तो पहले जिहड़ा मेन काम अज दा जावांगे मोटरसाइकिल की सर्विस कराउण ते नहा धो के हो गए आप सैट तो जिन्हें मेरे भरा ने स्नैपचैट इंस्टाग्राम से फॉलो नहीं किया जाके फॉलो कर लियो तो डेली अपडेट तो उत्थे देखने को मिलेगी। तो एक मेरा सानू जम्मू तो आए मैं ब्लॉग कोई बनाया नहीं तो जिन्हें मेरे भरा ने इस तो पहले ब्लॉग नहीं देखे जाके पहले ब्लॉग देख लियो जिन्हें इंस्टाग्राम स्नैपचैट से फॉलो नहीं किया जाके फॉलो कर लियो तो अज थावांगे तो बाकी चैनल नू सबसक्राइब कर दिया करो वीडियो नू लाइक कमेंट शेयर सारा कुछ करिया करो तो जिन्ना मतलब कि वीडियो बना आता सानू तो बाबे होया खड़ा अपना मोटरसाइकिल तो जिहड़ी है पिछे टेप कराई ही उतर गई है तो हुण इहनू सारा ही लाउण दा टाइम आ गया सारी लानी पैनी है इहनू दुबारा करा लांगे नवीं तो लाती है तो आ चैक कर लो मोटरसाइकिल दे अपने हालात कुछ इदां दे होए पए आ हालात की सर्विस ही करानी है अज तो इहनू वॉश भी करावांगे सारा कुछ करावांगे तो बाकी चैनल ना बने रहो तो बूट बाट मैं पा लां तो फिर जाके अभी कराने सर्विस तो एक ना शोकर आवाज कर लप्पिया पता नहीं कि आऊगी कि नहीं आवाज़ पर शोकर आवाज़ कर ला पिया तो यह भी जाके चैक चुक करावे तो अज इन करावे पूरा ओके तो आओ चलीए। बाकी हूँ मतलब थोड़ा बहुत अपग्रेड करना इतने ग्राफिक वगैरह आन गए सारे तो इनू एग्जॉस्ट भी लवावे एग्जॉस्ट भी ऑर्डर करता उदा जरा एग्जॉस्ट भी आ रहा थोड़ी देर तक बाकी अगले ब्लॉग से तुम भी देखने मिल जाऊगा। बाकी जेडे इतने ग्राफिक आने है ना ग्राफिक बाकी कलर मैनू बहुत वधिया लगता तो ओरेंज कलर के इतने ग्राफिक आने हैं तो जो आए। बाकी सर्विस तो बाद चल गया ये मतलब कि 2500 होने वाला ही है एक हिसाब का 6 किलोमीटर रह गए 2500 होने वाला ही है सर्विस तो बाद 2500 चल गया एक हिसाब का। बाकी तो निकल गए हैं घरों तो चेक करो रोड पूरी है खराब हुई पी है तो घर के कोल ही आदा सर्विस वाला तो सर्विस वाले को जाके मिलते हैं। बाकी बहुत ज़्यादा औखा हों मोटर ब्लॉगिंग सैटअप जदों तक नहीं आता उदों तक हाथ की सैटअप भी अपना आ ही गया एक हिसाब का बस 2-4 दिन तक साढ़े को पहुँच जाना तो निकल तो सर्विस करा ली है टॉपअप टॉप मिंट लाए उन्हें भाई ने 10 तो शोकर अज भी कर रहे आवाज भाई कहता टाइम लगना इनू ता करके। बाकी कई बार उदा मतलब कि लोग जी मैं तुम्हें दसदा कि मोडिफिकेशन आप कराते रही हल्की हल्की मोडिफिकेशन जिदा कराते रही कि फन टू ड्राइव हो जाता मोटरसाइकिल कुछ नहीं होता चा जहा वक्रा आ जाता कि हाँ भाई कोई नवी मोडिफिकेशन कराई है मोटरसाइकिल से तो अज इन चलाइए फिर दोबारा तो अज भरा को आई फ्लोर लाइटा थले लाने वाली बिल्कुल जोड़ा नाइट थ्रो दिखाऊंगा तुम्हें मैं कि किदा का उस दोबारा तो भरा कहता चीज नवी आई है तो लवाला आके तो मैं आ गया मैं तो हूँ चलते हैं उसको तो तुम लाने जाके हाँ जी तो पहुँच गए भरा को तो भरा को स्पलेंडर तो स्पलेंडर चढ़िया हों स्पलेंडर की मोडिफिकेशन इन्नी क हाई एंड करता बंदा कोई कहन की गल नहीं तू मैं पेज द इंस्टाग्राम का दस दूंगा थले मैनशन कर दूंगा लिंक तुम मिल जूगा डिस्क्रिप्शन तो भरा का काम जाके चैक करो दसूए च मैं कहना एको ही बंदा जोड़ा एक काम करता हाई एंड काम करता पूरा तो बाकी जड़िया मैं लाइटा लवानियाँ तो वह तू मैं दिखाना थोड़ी देर तक लवा के तो यहाँ रिस्पोंस तू रात चैक करा कर मिलेगा
ਤੇ ਭਰਾ ਸਾਡਾ ਇੱਕ ਨੰਬਰ ਕੰਮ ਕਰਦਾ। ਹਾਂਜੀ ਸਰ, ਇੱਧਰ ਤੁਸੀਂ ਦੇਖ ਕੇ ਮਾੜਾ ਜਿਹਾ ਦੱਸੋ ਜਨਤਾ ਨੂੰ ਕੁਛ। ਹੋਰ ਵੀਰ ਜੀ ਚੈੱਕ ਕਰਿਓ ਵੀਰ ਜੀ ਬਲੌਗ, ਤੇ ਮੋਟਰਸਾਈਕਲ ਗਿਆ ਖੁੱਲ ਤੇ ਨਾਲੇ ਇੱਕ ਪੰਗਾ ਪੈ ਗਿਆ। ਭਰਾ ਕਹਿੰਦਾ ਥੱਲੇ ਲਾਈਟ ਲੱਗਣੀ ਨਹੀਂ ਇਹਦੇ ਤੇ ਹੁਣ ਬੈਕ ਸਾਈਡ ਤੇ ਲੱਗੂਗੀ, ਤੇ ਥੱਲੇ ਕਹਿੰਦਾ ਪਹਿਲੇ ਤੇ ਮੇਰੀ ਮਰਜ਼ੀ ਸੀ ਕਿ ਇੱਥੇ ਥੱਲੇ ਲਾਈਟ ਲੱਗਦੀ ਥੱਲੇ ਪੈਂਦੇ ਸੀ ਜਦੋਂ ਇਹਦਾ ਫੋਕਸ ਤੇ ਬਹੁਤ ਜ਼ਿਆਦਾ ਸੋਹਣੀ ਲੱਗਦੀ ਸੀ, ਪਰ ਮੇਰੀ ਮਾੜੀ ਕਿਸਮਤ ਥੱਲੇ ਇੰਜਨ ਆਇਲ ਵਗੈਰਾ ਬਹੁਤ ਜੰਮਿਆ ਹੋਇਆ ਤੇ ਗਾਰ ਗੂਰ ਜੰਮੀ ਹੋਈ ਹੈ, ਇਸ ਕਰਕੇ ਇਹਦੇ ਥੱਲੇ ਕਹਿੰਦਾ ਪੱਤੀ ਬਣ ਕੇ ਲੱਗੂਗੀ। ਉਹ ਵੀ ਚਲੋ ਲਾਵਾ ਲਾਂਗੇ ਫਿਰ, ਹੁਣ ਟਾਈਮ ਲੱਗੂਗਾ ਔਰ 'ਚ, ਪਰ ਇੰਨਾ ਟਾਈਮ ਆਪਣੇ ਕੋਲ ਹੈ ਨਹੀਂ ਕਿਉਂਕਿ ਹੁਣ ਇਸ ਤੋਂ ਬਾਅਦ ਮੋਟਰਸਾਈਕਲ ਵੀ ਜਾ ਕੇ ਵੋਸ਼ ਕਰਾਵਾਂਗੇ। ਤੇ ਬਾਕੀ ਹੁਣ ਕਹਿੰਦਾ ਭਰਾ ਇੱਥੇ ਲੱਗੂਗੀ ਲਾਈਟ ਤੇ ਬਾਕੀ ਧਾਮਾ ਜਾਮਾ ਤੁਸੀਂ ਦੇਖ ਹੀ ਸਕਦੇ ਹੋ, ਸਾਰਾ ਕੁਛ ਖੋਲ ਲਿਆ ਇਹਨੇ। ਤੇ ਬਾਕੀ ਗਿਆ ਸੀ ਇਹ ਤੋਂ ਪਹਿਲੇ ਮੈਂ ਸਰਵਿਸ ਕਰਾਉਣ, ਤੇ ਸਰਵਿਸ ਵਾਲੇ ਭਰਾ ਨੇ ਤਿੰਨ ਜਣੇ ਲੱਗੇ ਸੀ ਇੱਕ ਮੋਟਰਸਾਈਕਲ ਨੂੰ, ਤੇ ਇੱਦਾਂ ਕਰਕੇ ਉਹਨਾਂ ਨੇ ਨਾ ਮੇਰੇ ਸਾਹਮਣੇ ਦੋ ਤਿੰਨ ਮੋਟਰਸਾਈਕਲ ਸਰਵਿਸ ਕੀਤੇ, ਤੇ ਗਿਣਤੀ ਦੇ ਭਾਅ ਜੀ ਨੇ ਮਿੰਟ ਲਾਏ 10 ਤੇ ਸਾਡਾ ਮੋਟਰਸਾਈਕਲ ਉਹਨਾਂ ਨੇ ਕਰਤਾ ਸਰਵਿਸ। ਤੇ ਸਰਵਿਸ ਕੋਈ ਇੰਨੀ ਜ਼ਿਆਦਾ ਜਿਹੜੀ ਹੋਣੀ ਨਹੀਂ ਸੀ, ਮਤਲਬ ਕਿ ਮੇਜਰ ਕੋਈ ਪਾਰਟ ਇਹਦਾ ਡੈਮੇਜ ਹੋਇਆ ਨਹੀਂ ਸੀ, ਬਸ ਇੰਜਨ ਆਇਲ ਵਗੈਰਾ ਚੇਂਜ ਚੂੰਜ ਕੀਤਾ ਉਹਨਾਂ ਨੇ, ਤੇ ਮਤਲਬ ਫਿਲਟਰ ਫੁਲਟਰ ਸਾਫ਼ ਕੀਤੇ, ਫਿਲਟਰ ਨਵਾਂ ਪਿਆ ਹੋਇਆ, ਬਸ ਇੰਨਾ ਹੀ ਕੰਮ ਕੀਤਾ ਸੀ। ਤੇ ਬਾਕੀ ਕੰਮ ਸ਼ੁਰੂ ਹੋ ਗਿਆ ਆ, ਤੇ ਇੱਥੇ ਇੱਕ ਛੇਕ ਹੋਇਆ, ਇਹ ਦਿਲ 'ਚ ਹੀ ਹੋਇਆ ਲੱਗਦਾ ਇੱਕ ਹਿਸਾਬ ਦਾ, ਅਤੇ ਦਰਦ ਬੜਾ ਹੋਇਆ ਇੱਕ ਹਿਸਾਬ ਦਾ। ਬਾਕੀ ਜਿੱਦਾਂ ਜਿੱਦਾਂ ਕੰਮ ਅੱਗੇ ਅੱਗੇ ਜਾਈ ਜਾਊਗਾ ਉੱਦਾਂ ਉੱਦਾਂ ਤੁਹਾਨੂੰ ਦੱਸੀ ਜਾਵਾਂਗੇ। ਬਾਕੀ ਦਿਲ ਟੁੱਟ ਗਿਆ ਕਿ ਉਹਦੇ ਉਹ ਜਿਹੜਾ ਥੱਲੇ ਫਲੋਰ 'ਤੇ ਲਾਈਟ ਜਿਹੜੀ ਨਾ ਲੱਗਣ ਕਰਕੇ ਨਾ ਦਿਲ ਜਿਹਾ ਟੁੱਟ ਗਿਆ। ਅਤੇ ਬਾਕੀ ਕੋਈ ਨਹੀਂ, ਉਹ ਪੱਤੀ ਬਣਾ ਕੇ ਆਪਾਂ ਦੁਬਾਰਾ ਲਵਾ ਲਾਂਗੇ, ਹੁਣ ਭਰਾ ਕੋ ਆਏ ਹਾਂ ਅਤੇ ਖਾਲੀ ਹੱਥ ਜਾਣਾ ਨਹੀਂ, ਅਤੇ ਕੁਛ ਲਵਾ ਕੇ ਮੋਡੀਫਿਕੇਸ਼ਨ ਕਰਾ ਕੇ ਜਾਣਾ ਆ। ਅਤੇ ਹੁਣ ਇੱਥੇ ਲੱਗਣਗੀਆਂ ਲਾਈਟਾਂ, ਉਹ ਰਾਤ ਨੂੰ ਤੁਹਾਨੂੰ ਰਿਸਪੋਂਸ ਉਹਦਾ ਚੈੱਕ ਕਰਾਵਾਂਗੇ ਕਿ ਕਿੱਦਾਂ ਦੀਆਂ ਲੱਗੀਆਂ ਲਾਈਟਾਂ। ਬਾਕੀ ਤੁਸੀਂ ਭਰਾ ਦਾ ਬੋਰਡ ਚੈੱਕ ਕਰ ਸਕਦੇ ਹੋ, ਇਹਨੂੰ ਰੋਕ ਕੇ ਥੋੜ੍ਹੀ ਵੀਡੀਓ ਪਾਊਜ਼ ਕਰਕੇ ਅਤੇ ਸਕਰੀਨਸ਼ੋਟ ਲੈ ਲਿਓ ਨੰਬਰ ਦਾ, ਜੋ ਵੀ ਜਿੱਦਾਂ ਦੀ ਵੀ ਇੰਕੁਆਇਰੀ ਹੋਊਗੀ ਭਰਾ ਕੋ ਕਰ ਲਿਓ। ਅਤੇ ਬਾਕੀ ਦੇਖ ਹੀ ਸਕਦੇ ਹੋ ਮੋਟਰਸਾਈਕਲ ਹਜੇ ਇਹਨੂੰ ਧਵਾਵਾਂਗੇ, ਮਤਲਬ ਕਿ ਕੈਮਰੇ 'ਚ ਤੁਹਾਨੂੰ ਪਤਾ ਨਹੀਂ ਲੱਗਣ ਦਿਆ ਹੋਣਾ, ਇੱਦਾਂ ਹੀ ਆ ਲਿਸ਼ਕ ਰਿਹਾ ਪੂਰਾ, ਪਰ ਜਦੋਂ ਆਪਾਂ ਕੋਲੋਂ ਆ ਕੇ ਦੇਖੀਏ ਨਾ ਤਾਂ ਕੋਲੋਂ ਪੂਰਾ ਐਨ ਧੋਣ ਵਾਲਾ ਹੋਇਆ ਪਿਆ ਸਿਸਟਮ ਇਹਦਾ ਪੂਰਾ। ਬਾਕੀ ਇਹਨੂੰ ਹੁਣ ਜਾ ਕੇ ਧਵਾਵਾਂਗੇ ਇਸ ਤੋਂ ਬਾਅਦ, ਅਤੇ ਫਿਰ ਜਾਵਾਂਗੇ ਆਪਣੇ ਘਰ ਅਤੇ ਰਾਤ ਨੂੰ ਤੁਹਾਨੂੰ ਕਰਾਵਾਂਗੇ ਰਿਸਪੋਂਸ ਚੈੱਕ। ਬਾਕੀ ਤਾਂ ਤੁਸੀਂ ਚੈੱਕ ਕਰ ਹੀ ਸਕਦੇ, ਇੱਕ ਮੇਰੇ ਵਾਲਾ ਮੋਟਰਸਾਈਕਲ ਲੱਗਾ ਇਹ 'ਤੇ ਕੰਮ ਚੱਲਣ ਡਿਆ, ਇਹ 'ਤੇ ਬਾਈ ਨੇ ਪੂਰਾ ਐਨ ਕੰਮ ਕੰਪਲੀਟ ਕੀਤਾ, ਇਹ ਵੀ ਤੁਹਾਨੂੰ ਚੈੱਕ ਕਰਾਵਾਂਗੇ। ਅਤੇ ਇਹ ਭਰਾ ਸਾਡੇ ਦਾ ਮੋਟਰਸਾਈਕਲ ਹੈਗਾ ਆਪਣਾ, ਅਤੇ ਆ ਭਰਾ ਨੇ ਸਪਲੈਂਡਰ ਦੇਖੋ, ਪਹਿਲੇ ਭਰਾ ਕੋ ਸੀਗਾ ਫੈਜ਼ਰ, ਅਤੇ ਫੈਜ਼ਰ ਦੇ ਕੇ ਕਹਿੰਦਾ ਮੈਂ ਸਪਲੈਂਡਰ ਹੀ ਲੈਣਾ, ਅਤੇ ਇਹਨੇ ਸਪਲੈਂਡਰ ਲਿਆ ਨਵਾਂ, ਅਤੇ ਇਹਨੂੰ ਹਾਈ ਐਂਡ ਕੀਤਾ ਇਹਨੇ ਮੋਡੀਫਾਈਡ, ਪੂਰਾ ਐਨ ਮੋਡੀਫਾਈਡ ਆ, ਕਿਸੇ ਵੀ ਵੱਲੋਂ ਕਮੀ ਨਹੀਂ ਹੈਗੀ, ਕਿ ਡੈਮੋ ਪੀਸ ਇਹਨੇ ਆਪਣਾ ਮੋਟਰਸਾਈਕਲ ਹੀ ਤਿਆਰ ਕੀਤਾ ਹੋਇਆ ਸਾਰੇ, ਕੋਈ ਨਵੀਂ ਚੀਜ਼ ਆਵੇ ਅਤੇ ਆਪਣੇ ਤੇ ਪਹਿਲੇ ਲਾ ਕੇ ਦਸੂਏ 'ਚ ਸਾਰਿਆਂ ਨੂੰ ਦੱਸਦਾ ਕਿ ਹਾਂ ਬਾਈ ਕੋਈ ਨਵੀਂ ਚੀਜ਼ ਆਈ ਹੈ। ਅਤੇ ਭਰਾ ਇਹਨੂੰ ਕੰਮ ਦਾ ਬਹੁਤ ਸ਼ੌਂਕ ਸੀ ਇਹ ਵਾਲਾ, ਅਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਭਰਾ ਨੂੰ, ਅਤੇ ਭਰਾ ਨੇ ਹਾਈ ਐਂਡ ਮੋਡੀਫਾਈ ਕੀਤਾ ਹੋਇਆ ਆਪਣਾ ਮੋਟਰਸਾਈਕਲ, ਵੀ ਦੇਖਣ ਵਾਲੀ ਚੀਜ਼ ਬਣਾਈ ਹੋਈ ਆ। ਬਾਕੀ ਜਾ ਕੇ ਚੈੱਕ ਕਰਿਓ ਭਰਾ ਦਾ ਕੰਮ। ਸਾਰੇ ਤਰ੍ਹਾਂ ਦੇ ਟ੍ਰੀਟਮੈਂਟ ਦਿੱਤੇ ਜਾਂਦੇ ਇੱਥੇ, ਮੋਟਰਸਾਈਕਲ ਲੈ ਕੇ ਆਏ ਬੰਦਾ ਬਸ। ਲਓ ਜੀ ਭਰਾ ਕੋ ਕਰਾ ਲਿਆ, ਮੋਡੀਫਿਕੇਸ਼ਨ ਹੋ ਗਈ ਆ ਡਨ, ਤੇ ਧਾਮਾ ਜਾਮਾ ਜਿਹੜਾ ਲਓ ਜੀ ਮੋਡੀਫਿਕੇਸ਼ਨ ਹੋ ਗਈ ਆ ਡਨ, ਤੇ ਭਰਾ ਨੇ ਕੰਮ ਕੀਤਾ ਹਾਈ ਐਂਡ, ਤੇ ਹੁਣ ਵਿਊ ਤੁਹਾਨੂੰ ਦਿਖਾਵਾਂਗੇ ਰਾਤ ਨੂੰ, ਛੋਟਾ ਜਿਹਾ ਡੈਮੋ ਜਿਹਾ ਦੇਖ ਲਓ, ਇਹ ਪੂਰੇ ਧਾਮਾ ਜਾਮਾ ਤੁਹਾਨੂੰ ਰਾਤ ਨੂੰ ਦਿਖਾਵਾਂਗੇ ਕਿ ਹਾਂ ਬਾਈ ਕਿੱਦਾਂ ਦੀਆਂ ਲੱਗ ਰਹੀਆਂ ਲਾਈਟਾਂ। ਬਾਕੀ ਭਰਾ ਨੂੰ ਇੱਥੇ ਇੱਕ ਸਾਈਡ 'ਤੇ ਲੱਗਣੀਆਂ ਲਾਈਟਾਂ, ਅਤੇ ਇਹ ਵੀ ਦਿੱਤੀਆਂ ਹੋਈਆਂ ਔਡਰ 'ਤੇ ਭਰਾ ਨੇ, ਅਤੇ ਇਹ ਸਾਡੇ ਪਹਿਲਾ ਹੀ ਮੋਟਰਸਾਈਕਲ ਹੋਊਗਾ ਜਿਹੜੇ 'ਤੇ ਲੱਗਣਗੀਆਂ, ਅਤੇ ਪੱਤੀਆਂ ਪੁੱਤੀਆਂ ਜੀਆਂ ਇਹਦੀਆਂ ਬਣਾਉਣੀਆਂ, ਅਤੇ ਹੋਰ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਣਾ, ਅੱਜ ਇੰਨਾ ਹੀ ਕਰਾਵਾਂਗੇ, ਅਤੇ ਅਗਲੇ ਵਲੋਗਾਂ 'ਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਕਿ ਹਾਂ ਬਈ ਸਾਈਡ ਵਾਲੀਆਂ ਵੀ ਲਾਈਟਾਂ ਲਵਾਉਣੀਆਂ, ਅਤੇ ਹਾਂ ਬਈ ਰਾਤ ਨੂੰ ਜਿੱਦਾਂ ਮਤਲਬ ਕਿ ਦੂਰ ਪਾਰ ਕਿਤੇ ਜਾਣਾ ਆਉਣਾ ਹੋਏ ਤਾਂ ਪੂਰਾ ਐਨ ਫੋਕਸ ਵਧੀਆ ਬਣਦਾ। ਇਹ ਟੇਪ ਕਰਕੇ ਨਾ, ਇਹ ਟੇਪ ਕਰਕੇ ਜਿਹੜੀ ਇਹਦੀ ਰਾਤ ਦੀ ਲਾਈਟ ਆ ਥੋੜ੍ਹੀ ਉਹ ਡਿਮ ਡਿਮ ਜਿਹੀ ਲੱਗਦੀ ਆ, ਅਤੇ ਅੱਗੇ ਲੱਭਦਾ ਵੀ ਬੰਦਾ ਘੱਟ ਆ। ਮੋਡੀਫਿਕੇਸ਼ਨ ਕਰਾਉਣ ਦੇ ਨਾ ਨੁਕਸਾਨ ਵੀ ਬਹੁਤ ਹੁੰਦੇ ਆ, ਅਤੇ ਫਾਇਦੇ ਵੀ ਬਹੁਤ ਹੁੰਦੇ ਆ। ਫਾਇਦੇ ਸਾਨੂੰ ਅੱਜ ਤੱਕ ਲੱਭੇ ਨਹੀਂ, ਪਰ ਨੁਕਸਾਨ ਸਾਨੂੰ ਲੱਭਦੇ ਰਹਿੰਦੇ ਆ। ਫਾਇਦਾ ਤਾਂ ਬਸ ਇਹੀ ਹੁੰਦਾ ਕਿ ਹਾਂ ਬਈ ਲੁੱਕ ਹੀ ਵਧੀਆ ਜੀ ਆਉਂਦੀ ਆ। ਹੁਣ ਜਾਵਾਂਗੇ ਮੋਟਰਸਾਈਕਲ ਨੂੰ ਨਾ ਐਨ ਵੋਸ਼ ਚੰਗੀ ਤਰ੍ਹਾਂ ਕਰਾ ਕੇ, ਅਤੇ ਫਿਰ ਮਿਲਦੇ ਹਾਂ ਤੁਹਾਨੂੰ। ਹੁਣ ਸਿੱਧੇ ਚੱਲਦੇ ਹਾਂ ਮੋਟਰਸਾਈਕਲ। ਬਾਈਟਸ ਤੋਂ
ਜੀ ਸਾਰਾ ਕੁਛ ਕੰਮ ਕੁੰਮ ਕਰਾ ਕੇ ਆ ਗਏ ਆ ਤੇ ਹੋ ਗਿਆ ਕੰਮ ਡਨ ਤੇ ਚੈੱਕ ਕਰੋ ਪੂਰਾ ਪੂਰਾ ਐਨ ਕੰਮ ਪੂਰਾ ਐਨ ਓਕੇ ਹੋਇਆ ਪਿਆ ਤੇ ਆਫਟਰ ਬਿਫੋਰ ਚੈੱਕ ਕਰਕੇ ਦੱਸਿਓ ਕਿੱਦਾਂ ਦਾ ਲੱਗਣ ਡਿਆ। ਹਾਂਜੀ ਤੇ ਆ ਗਏ ਸੀ ਖੇਡ ਕੇ ਘਰ ਤੇ ਘਰ ਆ ਕੇ ਦੇਖਿਆ ਮੈਂ ਕਿਹਾ ਕਿ ਨਾਈਟ ਦਾ ਵਿਊ ਤੁਹਾਨੂੰ ਦਿਖਾਇਆ ਨਹੀਂ ਲਾਈਟ ਦਾ ਕਿੱਦਾਂ ਆ ਲਾਈਟ ਦਾ ਵਿਊ ਰਾਤ ਨੂੰ ਚੈੱਕ ਕਰਿਓ ਤੁਸੀਂ ਪਹਿਲੇ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ। ਬਾਕੀ ਇੱਕ ਇਹ ਸੋਚੀ ਯਾਰ ਦਿਖਾਇਆ ਹੀ ਨਾ ਇੱਕ ਤੋਂ ਜਲਦੀ ਇੱਕ ਤੋਂ ਬੰਦ ਹੋ ਜਾਂਦੀ ਹੈ ਤੇ ਪੂਰੀ ਐਨ ਓਕੇ ਰਿਪੋਰਟ ਹੋਈ ਪਈ ਹੈ ਲਾਈਟ ਲਾਈਟ ਤੁਸੀਂ ਚੈੱਕ ਕਰ ਸਕਦੇ ਆ ਪੂਰੀ ਐਨ ਨੱਟ ਨਾਲ ਲਾਈ ਹੋਈ ਆ ਭਰਾ ਨੇ ਤੇ ਲਾਈਟ ਦਾ ਥਰੋ ਵੀ ਕਾਫੀ ਅੱਛਾ ਆ ਤੇ ਲੋਕਾਂ ਦਾ ਮਤਲਬ ਕਾਫੀ ਆਈ ਕੈਚੀ ਜਿਹਾ ਥਰੋ ਹੈ ਇਹਦਾ ਤੇ ਮਤਲਬ ਕਿ ਉੱਦਾਂ ਤਾਂ ਬਹੁਤ ਵਧੀਆ ਲਾਈਟ ਲੱਗਦੀ ਹੈ ਜਦੋਂ ਰੋਡ 'ਤੇ ਬਾਈਕ ਚੱਲਦੀ ਹੈ ਨਾ ਉਦੋਂ ਬਹੁਤ ਜ਼ਿਆਦਾ ਚੀਜ਼ ਘੈਂਟ ਲੱਗਦੀ ਹੈ। ਬਾਕੀ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ ਮੋਟਰਸਾਈਕਲ। ਬਾਕੀ ਥੋੜ੍ਹੀ ਥੋੜ੍ਹੀ ਮੋਡੀਫਿਕੇਸ਼ਨ ਆਪਾਂ ਕਰਾਉਂਦੇ ਰਹੀਦਾ ਅਤੇ ਕੁਝ ਕੁ ਸਮਾਨ ਸਾਡੇ ਕੋਲ ਵੀ ਨਹੀਂ ਹੁੰਦਾ ਕੁਝ ਕੁ ਬਣਾਉਣਾ ਪੈਂਦਾ ਅਤੇ ਉਹ ਫਿਰ ਚੀਜ਼ ਆਪਾਂ ਕਰਾਈ ਦੀ ਥੋੜ੍ਹੀ ਯੂਨੀਕ ਜੀ ਕਿ ਕਿਸੇ ਨੇ ਪਹਿਲੇ ਕਰਾਈ ਨਾ ਹੋਵੇ ਤਾਂ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ। ਬਾਕੀ ਜਦੋਂ ਪੂਰਾ ਐਨ ਇੱਕਦਮ ਰੈਡੀ ਕਰਾ ਲਾਂਗੇ ਮੋਟਰਸਾਈਕਲ ਅਤੇ ਉਦੋਂ ਵੀ ਤੁਹਾਨੂੰ ਰਿਵਿਊ ਦੱਸਾਂਗੇ ਇਹਦਾ ਪੂਰਾ ਰਿਵਿਊ ਕਰਾਂਗੇ ਮੋਟਰਸਾਈਕਲ ਦਾ ਆਪਣੇ ਦਾ ਅਤੇ ਇਕੱਲੀ ਇਕੱਲੀ ਚੀਜ਼ ਦੀ ਉਦੋਂ ਤੁਹਾਨੂੰ ਪ੍ਰਾਈਜ਼ਿੰਗ ਵੀ ਦੱਸਾਂਗੇ ਕਿੰਨੇ ਦੀ ਲਵਾਈ ਆ ਕੀ ਹਿਸਾਬ ਕਿਤਾਬ ਆ ਅਤੇ ਬਾਕੀ ਡੇਲੀ ਅਪਡੇਟ ਵਾਸਤੇ ਮੇਰਾ ਭਰਾ ਸਨੈਪਚੈਟ ਇੰਸਟਾਗ੍ਰਾਮ 'ਤੇ ਮੈਨੂੰ ਜਾ ਕੇ ਫੋਲੋ ਕਰ ਲਓ।